ਤਾਂ ਮੈਂ ਸੋਚਿਆ ਹਾਂ ਅਸਾਂ ਕਿ ਪਿੰਡ ਸਿਆਪਾ ਹੁੰਦਾ ਜਾਂ ਸਾਰੇ ਪਿੰਡ ਸਿਆਪਾ ਰਹਿੰਦਾ। ਮੈਂ ਸੋਚਿਆ ਫਾਰੂਕ ਅਬਦੁੱਲਾ ਦਾ ਕੇ ਸਰਕਾਰ ਬਣਾਉਣਾ ਪਰ ਕੇ ਲੋਕੇ ਕੀ ਮੈਨੀਫੈਸਟੋ ਬਣਾਉਣਾ ਉਹਦੇ ਮੇਰੀ ਸਰਕਾਰ ਬਣਨ ਮੈਂ ਸਾਰਿਆਂ ਕੋਲ ਪਹਿਲਾਂ ਮਿਲੀਟੈਂਟ ਕੀ ਜੇਲ੍ਹਾਂ ਚਾ ਛੁੱਟ ਦੇਗਾ। ਉਹ ਆਦੇ ਕਿ ਮੇਰੀ ਸਰਕਾਰ ਬਣੇਗੀ ਮੈਂ ਸਾਰਿਆਂ ਕੋਲ ਪਹਿਲਾਂ ਪੱਥਰਬਾਜ਼ੀ ਛੁੱਟ ਦੇਗਾ। ਉਹ ਆਦੇ ਮੇਰੀ ਸਰਕਾਰ ਬਣੇਗੀ ਮੈਂ ਸਾਰਿਆਂ ਕੋਲ ਪਹਿਲਾਂ 370 ਕੀ ਵਾਪਸ ਲਿਆਗਾ। ਤੁਸੀਂ ਆਪਣਾ ਵੋਟ 370 ਵਾਪਸ ਲੈਣ ਵਾਸਤੇ ਦੇ ਸਕਦੇ ਨਹੀਂ ਦੇ ਸਕਦੇ ਤੁਸੀਂ ਮਿਲੀਟੈਂਟ ਦੀ ਸਰਕਾਰ ਵਾਸਤੇ ਆਪਣਾ ਵੋਟ ਦੇ ਸਕਦੇ ਵਿਰੋਧੀ ਪਕਸ਼ ਜਿਹੜੇ ਡੋਗਰੀ ਸਾਰੇ ਸਮਝਦੇ ਨਹੀਂ ਪੁਰਾਣੇ ਜਮਾਨੇ ਟਰੱਕੇ ਦੇ ਛਗੜਾ ਕਹਿੰਦੇ ਇਹ ਛਗੜਾ ਪਾਰਟੀ ਰੰਗਦੁੱਲੇ ਨੇ ਮਿਲਣੀ ਹੈ ਔਰ ਕੋਲਾ ਵੋਟ ਇੱਕ ਵੀ ਛਗੜਾ ਪਾਰਟੀ ਜਾਣਾ ਮਤਲਬ ਹੈ ਕਿ ਇੱਕ ਵੋਟ ਤੇ ਇੱਕ ਮਿਲੀਟੈਂਟ ਬਾਹਰ ਆਈ ਆ ਇੱਕ ਵੋਟ ਤਾਂ ਗਿਆ ਇੱਕ ਪੱਥਰਬਾਜ਼ ਬਾਹਰ ਆਈ ਆ ਇੱਕ ਵੋਟ ਛਗੜਾ ਪਾਰਟੀ ਗਿਆ ਇੱਕ ਮਿਲੀਟੈਂਟ ਪਾਕਿਸਤਾਨ ਦਾ ਸਾਰਾ ਅੰਦਰ ਆਈ ਆ। ਇਸ ਵਾਸਤੇ ਵਿਗ ਨਹੀਂ ਲੱਗਦਾ ਕਿ ਕੋਈ ਵੀ ਸਾਥੀ ਆਪਣੇ ਦੇਸ਼ ਦੀ ਸਿਕਿਉਰਿਟੀ ਕਰਨਾ ਸਮਝੌਤਾ ਕਰ ਸਕਦਾ। ਮੇਰੇ ਸਾਥੀਓ ਇਲੈਕਸ਼ਨ ਐਮਐਲਏ ਜਿੱਤਣੇ ਨਹੀਂ ਹੈ ਇਹ ਦੇਸ਼ ਦੇ ਸਾਰੇ ਉਹਨਾਂ ਦੇ ਬੱਚੇ ਕੀਤਾ ਸ਼ਾਇਦ ਉਹਨੇ ਕਦੇ ਇੱਧਰ ਕਰ ਨਹੀਂ ਕੀਤੇ ਨੇ ਕਿੰਨਾ ਰਿਸਕ ਕਦੇ ਨਹੀਂ ਲੈਦਾ ਜਿਹੜਾ ਜੰਮੂ ਦਾ ਉੱਧਰ ਜਾ ਜੁੜ ਰਿਹਾ ਤੇ ਤੁਰੰਤ ਸ਼ਾਹੀ ਉੱਥੇ ਦਾ ਮੌਸਮ ਵਿਭਾਗ ਨੇ ਆਖਿਆ ਚਾਹੇ ਨਹੀਂ ਉੱਡੀ ਸਕਦਾ ਉਹਨੇ ਆਖਿਆ ਦੋਹਲਾ ਮੈਂ ਆਪਣੇ ਕੋਟੀਆਂ ਨੇ ਵਾਅਦਾ ਕੀਤਾ ਮੈਂ ਜਾਣਾ ਚਾਹੇ ਦੋਹਲਾ ਉਦੋਂ ਪਰਤਾ ਪੁੱਜਿਆ ਉਦੋਂ ਪਰਦਾ ਕਿ ਉਹਨੇ ਆਖਿਆ ਨਹੀਂ ਉੱਡੀ ਸਕਦਾ ਕ੍ਰੈਸ਼ ਹੋਈ ਸਕਦਾ ਨਹੀਂ ਉੱਡੀ ਸਕਦਾ ਉਹਨੇ ਆਖਿਆ ਤੋਰੋ ਉਦੋਂ ਪਰ ਏਅਰਪੋਰਟ ਉੱਪਰ ਔਰ ਜਿਹੜੇ ਗ੍ਰਹਿ ਮੰਤਰੀ ਹੈ ਪ੍ਰਧਾਨ ਮੰਤਰੀ ਨੇ ਜਾਣਾ ਹੁੰਦਾ ਉਹਦੇ ਰੂਟ ਦੋ ਦੋ ਦਿਨ ਪਹਿਲਾਂ ਜਾ ਹੁੰਦੇ ਇਹ ਨਹੀਂ ਜਾ ਸਕਦੇ ਖਾਸ ਕਰ ਜੰਮੂ ਕਸ਼ਮੀਰ ਦੇ ਸਟੇਟ ਉੱਪਰ ਉਦੋਂ ਪਰ ਉਤਰੇ ਔਰ ਸਿਕਿਉਰਿਟੀ ਦੀ ਗੱਡੀ ਨਹੀਂ ਹੈ ਜਿਹਨੇ ਨਹੀਂ ਆਏ ਬਗੈਰ ਸਿਕਿਉਰਿਟੀ ਦੀ ਪਰਮਿਸ਼ਨ ਦੇ ਉਹਨੇ ਆਪਣਾ ਜਿਹੜਾ ਵਾਅਦਾ ਪਹਿਲਾਂ ਸਾਰਾ ਕਿੰਨੇ ਪੂਰਾ ਕੀਤਾ ਇਸ ਵਾਸਤੇ ਮੈਨੂੰ ਤੁਸੀਂ ਭਰੋਸਾ ਕਿਉਂ ਨਹੀਂ ਜਾ ਕਰਨਾ ਕਿ ਜਿਹੜਾ ਮੈਂ ਡਿਮਾਂਡ ਕੀਤੀ ਲੋਕ ਦੇ ਮੇਲੇ ਟਿਕਟਾਂ ਪਿੱਛੇ ਹੈ ਲੇਕਿਨ ਮੈਂ ਡਿਵੈਲਪਮੈਂਟ ਦੇ ਪਿੱਛੇ ਹਾਂ ਮੈਂ ਦੂਆ ਵਾਅਦਾ ਲੈਣਾ ਕਿ ਮਿਸ਼ਾ ਜੀ ਅਗਰ 20 ਪੇਜਾਂ ਦਾ ਸੜੀ 90 ਕਾਂਸੀ ਜੇ ਸੇਜਾ ਸਾਰਾ ਕੋਲਾ ਪਸਮਾਂਦਾ ਸਰਕਾਰ ਦੇ ਸਾਹਿਬ ਕਨੇ ਅਲੱਗ ਹੈ ਮੋਦੀ ਸਰਕਾਰ ਸਰਕਾਰ ਦੇ ਜੰਜਾਲ ਪਿਛੀਏ ਪਾਣੀ ਦੀ ਸਕੀਮਾਂ ਲੱਗੀ ਦੀਆਂ ਸਾਰੇ ਅਲੱਗ ਅਲੱਗ ਜਿਹੜੇ ਮਹਿਕਮੇ ਦੇ ਅੰਦਰ ਕੰਮ ਹੋਏ ਲੇਕਿਨ ਜਿਹਨਾਂ ਦੀ ਕੋਲ ਨਹੀਂ ਬੜੇ ਕੰਮ ਹੋਣੇ ਬਾਵਜੂਦ ਵੀ ਬੜੇ ਕੰਮ ਪੈਂਡਿੰਗ ਹੈ। ਇਸ ਵਾਸਤੇ ਮੈਂ ਤੁਸੀਂ ਆਖਣਾ ਚਾਹੁੰਦਾ ਅਮਿਤ ਸ਼ਾਹ ਮੋਦੀ ਜੀ ਦੇ ਵਿਹਾਰ ਪਰ ਰੱਖਣਾ ਚਾਹੁੰਦਾ ਕਿ ਉਹਨੇ ਜਿਹੜਾ ਵਾਅਦਾ ਕੀਤਾ ਨਾ ਉਹਦੀ ਸ਼ੁਰੂਆਤ ਕੀਤੀ ਔਰ ਉਹਨਾਂ ਦੇ ਸਮੇਂ ਸਾਰੇ ਸੁਨਹਿਰੀ ਕੋਟੀ ਵਿਧਾਨ ਸਭਾ ਖੇਤਰ ਜਿਹੜਾ ਉਹ ਮਾਡਲ ਵਿਧਾਨ ਸਭਾ ਖੇਤਰ ਬਣਨਾ ਇਹ ਮੈਂ ਤੁਸੀਂ ਯਕੀਨ ਦਿਵਾਉਣਾ ਚਾਹੁੰਦਾ ਇਹ ਮੈਂ ਨਹੀਂ ਬਣਾਉਣਾ ਮੈਂ ਮੰਗ ਰੱਖਣੀ ਹੈ ਮੈਂ ਦੌੜ ਕਰਨੀ ਹੈ ਆਪਣੇ ਸਾਰੇ ਸਾਥੀਆਂ ਕੰਨੇ ਔਰ ਸਰਕਾਰ ਕੇਂਦਰ ਕੋਲਾ ਜੰਮੂ ਕਸ਼ਮੀਰ ਦੀ ਸਰਕਾਰ ਕੋਲਾ ਸਹਿ ਲੈਣਾ ਤੁਸੀਂ ਇੱਥੇ ਵੀ ਲੱਭਣਾ ਤਾਂ ਜੰਮੂ ਤੋਂ ਬੜਾ ਸਾਲੇ ਨਾਲ ਸਰਕਾਰ ਕੋਲਾ ਸਹਿ ਲੈਣਾ ਇਸ ਵਾਸਤੇ ਮੇਰੇ ਸਾਥੀਓ ਤੁਸੀਂ ਇਹ ਚੱਕ ਸੁਣੋ ਕਿ ਬਲਵੰਤ ਸਿੰਘ ਮੈਂ ਕੈਸਰ ਥੋੜਾ ਪਰਿਵਾਰ ਦਾ ਸਦੱਸਿਆ ਬਣਨੀ ਜਾ ਕਰਨਾ ਜਿਹੜਾ ਕਿ ਸਵੇਰੇ 5:30 ਕੋਲ ਆਪਣੀ ਸਰਵਿਸ ਸਟਾਰਟ ਕਰਦਾ ਹੈ ਜ਼ਿਲ੍ਹਾ ਸਤਾਲ ਉਧਮਪੁਰ ਕੋਲਾ ਤੋ ਤਕਰੀਬਨ ਸਾਰੇ ਮੋਬਾਈਲ ਪਰ ਚੈੱਕ ਕਰ ਦਿਓ ਔਰ ਉੱਥੇ ਜੇ 200-300 ਉੱਥੇ ਸਾਥੀਆਂ ਕੀ ਭੈਣੇ ਕੀ ਬਜ਼ੁਰਗੇ ਮਿਲੀ ਹੋਣਾ ਉਹਨੇ ਪੁੱਛਣਾ ਮਾਤਾ ਜੀ ਡਾਕਟਰ ਦਵਾਈ ਦਿੱਤੀ
ਡਾਕਟਰ ਮਿਲਿਆ, ਐਂਬੂਲੈਂਸ ਮਿਲੀ, ਮੈਂ ਤੁਹਾਡੀ ਕੀ ਮਦਦ ਕਰ ਸਕਦਾ, ਉੱਥੇ ਤਾਂ ਮੇਰੀ ਦਿਹਾੜੀ ਦੀ ਸ਼ੁਰੂਆਤ ਹੁੰਦੀ ਹੈ। ਇਸ ਰਸਤੇ ਜਿਹੜਾ ਕੋਈ ਇਹ ਸਵਾਲ ਕਿਸੇ ਦਾ ਮਨ ਜੰਮੂ ਡੇਰਾ ਨੇ ਲਾਣਾ, ਲੋਕ 18-18 ਸਾਲ ਐਮਐਲਏ ਰਾਮ ਦੇ ਰਹੇ ਨੇ ਤੇ ਡੇਰਾ ਜੰਮੂ ਲਾ ਰਿਹਾ। ਸਾਥੀਓ, ਮੇਰੀ ਮਾਤਾ ਭੈਣੋ, ਅੱਜ ਕੱਲ ਲਗਭਗ 3 ਦਿਨ ਪਹਿਲੇ ਕਿਉਂਕਿ ਦਿੱਲੀ ਦਾ ਚੱਲਿਆ, ਅਮਿਤ ਸ਼ਾਹ ਜੀ ਨੇ ਫੋਨ ਕੀਤਾ, ਉਹਨੇ ਆਖਿਆ ਮਨਕੋਟੀਆ ਜੀ ਤੁਸੀਂ ਚਨੇਰੀ ਵਿਧਾਨ ਸਭਾ ਖੇਤਰ ਚ ਇਲੈਕਸ਼ਨ ਲੜਨਾ ਪਾਉਂਦੀ ਹੈ, ਤੁਹਾਡੀ ਜ਼ਿੰਮੇਵਾਰੀ ਉੱਥੇ ਲਾਈ ਪਈ ਹੈ, ਕੁਛ ਕਹਿ ਸਕਦੇ ਤੇ ਮੇਰੇ ਕੋਲੋਂ ਕਹਿ ਸਕਦੇ। ਮੈਂ ਸ਼ਾਹ ਜੀ ਕੀ ਆਖਿਆ, ਅਮਿਤ ਸ਼ਾਹ ਜੀ ਮੈਂ ਪਹਿਲੇ ਬੰਨੇ ਨਹੀਂ ਜਾਣਾ, ਅਗਰ ਮੈਂ ਪੈਨਸ਼ਨ ਤੇ ਮੈਂ ਕੰਮ ਕਰਨੇ ਜਾਣਾ, ਅਗਰ ਤੁਹਾਡੀ ਸਰਕਾਰ ਮੈਨੂੰ ਸਪੈਸ਼ਲ ਕੰਮ ਦੇ ਤਾਂ ਮੈਂ ਇਲੈਕਸ਼ਨ ਲੜਨੀ ਪੈਣਾ, ਮੈਂ ਇਲੈਕਸ਼ਨਾਂ ਦੇ ਲੜੀ ਹੈ। ਪਹਿਲੇ ਦੇ ਇਲੈਕਸ਼ਨ ਦੇ ਦਿਨ ਮੇਰੀ ਸਭਾ ਚ ਆਉਣਾ, ਉੱਥੇ ਦਾ ਜਾਇਜ਼ਾ ਲੈਣਾ, ਉਹਦੇ ਬਾਅਦ ਤੁਸੀਂ ਪੂਰੇ ਹੈ ਵੀ ਜੀ।